ਹੋਇਆ ਸੀ ਕਹਿੰਦੇ ਨੇ ਤਲਵਾਰਾਂ ਦੀ ਛਾਂ ਹੇਠ ਦਿਲ ਵਾਲੀ ਸਾਬਤ ਰਹਿੰਦੇ ਆ ਭਾਈ ਜੀ ਉਦੋਂ ਵੀ ਗੁਰੂ ਸਾਹਿਬ ਨੂੰ ਛੱਡ ਕੇ ਬੜੇ ਭੱਜ ਗਏ ਸੀ ਪਰ ਸਾਡਾ ਵੀਰ ਉਹ ਹੈ ਜਿਹੜਾ ਖੰਨਾ ਜਾਣਦਾ ਹੈ ਔਰ ਅੱਜ ਮੈਨੂੰ ਯਾਦ ਆ ਰਹੀ ਹੈ ਸਰਦਾਰ ਨਵਜੋਤ ਸਿੰਘ ਸਿੱਧੂ ਜੀ ਦੇ ਪਿਤਾ ਜੀ ਸਰਦਾਰ ਭਗਵਾਨ ਸਿੰਘ ਜੀ ਸਿੱਧੂ ਜਿਨ੍ਹਾਂ ਨੇ ਸਾਨੂੰ ਹੀਰਾ ਭਰਾ ਦਿੱਤਾ ਹੀਰਾ ਭਰਾ ਔਰ ਧੰਨਵਾਦ ਹੈ ਰਾਹੁਲ ਗਾਂਧੀ ਜੀ ਦਾ ਪ੍ਰਿਯੰਕਾ ਗਾਂਧੀ ਜੀ ਦਾ ਜਿਨ੍ਹਾਂ ਨੇ ਮੇਰੇ ਵੀਰ ਨੂੰ ਪ੍ਰਧਾਨ ਬਣਾਇਆ ਔਰ ਅੱਜ ਮੈਂ ਐਲਾਨ ਕਰਦੀ ਹਾਂ ਇੱਕ ਧੀ ਇਸ ਪੰਜਾਬ ਦੀ ਅੱਜ ਜਿੰਨੇ ਮਰਜ਼ੀ ਭੱਜ ਜਾਣ ਇਹ ਭੈਣਾਂ ਇਹ ਮਾਵਾਂ ਸਾਰੀਆਂ ਮੇਰੇ ਵੀਰ ਦੇ ਨਾਲ ਦੀ ਅਸੀਂ ਆਪਣੇ ਵੀਰ ਦੇ ਨਾਲ ਆ ਔਰ ਆਉਣ ਵਾਲਾ ਟਾਈਮ ਸਾਡੇ ਬਾਈ ਦਾ ਸਿੱਧੂ ਬਾਈ ਦਾ ਮੇਰੇ ਕੋਲ ਲਫ਼ਜ਼ ਨਹੀਂ ਮੈਂ ਪਰ ਆਪਣੇ ਸਾਰੇ ਇਲਾਕੇ ਨੂੰ ਕਹਿਣਾ ਇੱਕ ਵਾਰ ਜ਼ੋਰਦਾਰ ਉੱਪਰ ਹੱਥ ਕਰਕੇ ਆਪਣਾ ਪਿਆਰ ਦਿਖਾ ਦਿਓ ਮੇਰੇ ਵੀਰ ਨੂੰ ਔਰ ਦੱਸ ਦਿਓ ਕਿ ਅਸੀਂ ਸਾਰੇ ਸਾਰਾ ਪੰਜਾਬ ਸਾਰੇ ਪੰਜਾਬੀ ਤੁਸੀਂ ਰੂਹ ਦੀ ਆਵਾਜ਼ ਹੋ ਸਾਡਾ ਦਿਲ ਜਾਨ ਤੁਹਾਡੇ ਇੱਕ ਇੱਕ ਬੋਲ ਤੇ ਅਸੀਂ ਜਾਨਾਂ ਮਾਰਾਂਗੇ ਤੁਹਾਡੇ ਪਿੱਛੇ ਆ ਜਿੱਥੇ ਅਸੀਂ ਵੈਲਕਮ ਕਰਦੇ ਹਾਂ ਉੱਥੇ ਹੀ ਮੈਂ ਜ਼ਿਆਦਾ ਟਾਈਮ ਨਾ ਲੈਂਦੀ ਹੋਈ ਵੀਰ ਜੀ ਨੂੰ ਕਹਿਣਾ ਕਿ ਸਿੱਧੂ ਸਾਹਿਬ ਆ ਜਾਓ ਅੱਜ ਤੁਹਾਡੇ ਇੱਕ ਇੱਕ ਬੋਲ ਸੁਣੋ ਦੁਨੀਆ ਤਰਸੀ ਹੋਈ ਹੈ ਹਾਂਜੀ ਗੁਰਲੇਜ ਜੀ ਗਾ ਦਿਓ ਦੋ ਕੁ ਮਿੰਟ ਫਿਰ ਵੀਰ ਜੀ ਬੋਲਣਗੇ ਸਤਿੰਦਰ ਬਿੱਟੀ ਵਰਗੇ ਕੈਂਡੀਡੇਟ ਨਹੀਂ ਹੁੰਦੇ ਮਿੱਤਰੋ ਕੈਂਡੀਡੇਟ ਨਹੀਂ ਮਾਰੋ ਤਾੜੀ ਠੋਕ ਕੇ ਜਿਵੇਂ ਰਾਣੀ ਝਾਂਸੀ ਜੂਝੀ ਸੀ ਉਸ ਤਰ੍ਹਾਂ ਕੱਲੀ ਜੂਝਦੀ ਰਹੀ ਹੈ ਪੰਜ ਸਾਲ ਟਕਾ ਕੇ ਮਾਰੋ ਭੈਣਾਂ ਜ਼ਿਆਦਾ ਨੇ ਅੱਜ ਪਾਈਆਂ ਨਾਲੋਂ ਇਹ ਪ੍ਰਮਾਣ ਹੈ ਕਿ ਜਿੱਥੇ ਮਹਿਲਾ ਸਸ਼ਕਤੀਕਰਨ ਦੀ ਅਸੀਂ ਗੱਲ ਕਰਦੇ ਹਾਂ ਜਿੱਥੇ ਪ੍ਰਿਯੰਕਾ ਗਾਂਧੀ ਜੀ 40% ਮਹਿਲਾਵਾਂ ਨੂੰ ਤਾਕਤ ਦੇਣਾ ਚਾਹੁੰਦੇ ਆ ਅਸੈਂਬਲੀ ਚ ਜਿੱਥੇ 50% ਔਰਤਾਂ ਨੂੰ ਸੋਨੀਆ ਗਾਂਧੀ ਜੀ ਨੇ ਮਿਊਂਸਪਲ ਕਮੇਟੀਆਂ ਦੇ ਵਿੱਚ ਹਿੱਸੇਦਾਰ ਬਣਾਇਆ ਭਾਗੀਦਾਰ ਬਣਾਇਆ ਉੱਥੇ ਸਾਨੂੰ ਇਹ ਸੋਚਣਾ ਚਾਹੀਦਾ ਜ਼ਰੂਰੀ ਨਹੀਂ ਕੈਂਡੀਡੇਟ ਲੇਕਿਨ ਸਰਕਾਰ ਦੇ ਵਿੱਚ 50% ਤੱਕ ਦਾ ਹਿੱਸਾ ਔਰਤਾਂ ਦਾ ਹੋਣਾ ਚਾਹੀਦਾ ਹੈ ਔਰ ਉਹਨਾਂ ਔਰਤਾਂ ਨੂੰ ਸਨਮਾਨ ਮਿਲਣਾ ਚਾਹੀਦਾ ਮੈਂ
गल अज तुहानू कहना चाहना कि अज बाहरलिया ताकत हावी होने की कोशिश कर रही ने पंजाब दे विच उन्हां विचों हुण बीजेपी उठ के आई है। बीजेपी वालिया ने फरमान किसे किया? बीजेपी वालिया ने जिन्ने चोर उचके माफिया वाले जिन्ने लुटेरे जिन्ने खाण पीण वाले जिन्ने दो दो हजार पांच पांच हजार दियां चोरियां करन वाले बीजेपी ने कहा भी साडा जलंधर ऑफिस है या ते करांगे अंदर नहीं ते आ जाओ फिर तुसी जलंधर ठोको ठोको ताड़ी ठोको टका के ठोको या ते करांगे अंदर नहीं ते आ जाओ फिर तुसी जलंधर। ते कई पार्टी छड़नी नहीं उन्होंने लेकिन जो बांह बरोड़ी जाती है जो दिखाया जाता भी तू 3000 करोड़ रुपया खा गया ओए तू लुट के खा गया ते फिर वो देख दे भी भाई हुण जे कितें ईडी दे विच अंदर जाण दी लोड़ पैगी पीण वाले नूं जिवें पीण दा बहाना चाहीदा हुंदा ना ओदां ही कांग्रेस छड्ड के भज्जण वालिआं नूं भी भज्जण दा बहाना चाहीदा। ठोको टका के ठोको आड़ी ठोको इहनां भज्जण वालिआं तों बच के रही हो ये भज्जण वाले शरारती अंसर उंगलां भी चक्कण गए ये बहाने भी लपण गए लेकिन जड़े अटल खड़े है जड़े ईमानदार खड़े है जड़े औकड़ा तो घबराउंदे नहीं जड़े पिछले 5 साल नाल तुहाडे लड़े है अड़े है ते खड़े है उन्हां दा नाम याद रखियो आ चिट्टी चुन्नी लैके मेरी भैण भी ओहदा विच ही है ठोको ताड़ी इहदे नाम दी दोहे हाथ खड़े करो तो नारा लाओ बोले सोनिहाल। वेखो गल्लां दा गल बनांदे है टिकटां दिल्ली च तय होनी है पर एक गल कहना कि सतिंदर बिट्टी नू नवजोत सिंह सिद्धू अपने साफे दे लड़ां च सजा के रखूगा याद रखियो। कांग्रेस पार्टी का अभिन्न अंग सी ते अभिन्न अंग रहूगी इज्जत देंगे मान देंगे सम्मान देंगे आदमी रोटी खा के तृप्त नहीं हुंदा इज्जत मान सम्मान दे नाल हुंदा है नाले ते 5-5 हजार करोड़ दियां चोरियां करके नाले ते डाके मार के और हुण सानू अखां दिखांदे आ बिल्ला पी गया जट दा दुद्ध ते जट दा दुद्ध पी के पलाकी मार के बह गया कंध दे उत्ते ते कंध ते बह गया मिठी मिठी धुप सेके ते जट पिछों आया वेख्या माता ही माजता होए ढेंगा मूं उन्हें सज्जे देखिया खब्बे देखिया ते जदों देखिया मुछां बिले दियां ते ताकुआ चक्किया ठां करके मारिया पूंछ थले ते बिल्ला उत्ते ते कोई सियाणी जांदी सी बेटी भैण वर्गी कहिंदी जटा दुद्ध तां पी गया सी हुण कहदे टाकुआ मारिया कहता दुध पीते का मैं कोई अफसोस नहीं जरा मुछा तार दे मेरे तो जरिया ही नहीं गया। ठोको ठोको टका के ठोको ताड़ी रेता खाई तुरी जाते हैं शराब वेची तुरी जाते हैं माफिया खड़ा हो जाता है 50-50 हजार करोड़ रुपये की चोरी करता है और 50-50 हजार करोड़ रुपये की चोरी करा के तुहाडे तो 51-52 हजार करोड़ रुपये के टैक्स भरवाउंदा है। अमीर आदमी 220 करोड़ रुपया टैक्स पे कर रहे हैं ते गरीब आदमी अज पंजाब दे विच 60 हजार करोड़ दे लागे तागे टैक्स दिंदा है। ये क्यों है? नवजोत सिंह सिद्धू ऐलान करता है छाती ठोक के ऐलान करता है और तुहाडे सामने अपने साफे नू हाजर नाजर मन के गुरु नू हाजर नाजर मन के ऐलान करता है या ऐतकी पंजाब दे विच सिद्धू रहूगा ते या फिर माफिया रहूगा माफिया राज खत्म कर देना। ए माफिया राज पंजाब दे नक्शे तो मिटा देना और जेडे माफिया नू जांदे 30-40 हजार करोड़ रुपये ए पंजाब दे खजाने च पाउणे आ ए जिन्ने नारे लाउंदे फिरदे आ ए जिन्ने मास्टर
ਇਹ ਜਿੰਨੇ ਵੀ ਪੱਕੇ ਹੋਣ ਵਾਲੇ ਕੱਚੇ ਕਰਮਚਾਰੀ ਇਹ ਜਿੰਨੇ ਵੀ ਸੜਕਾਂ ਦੇ ਉੱਤੇ ਅੱਜ ਧਰਨੇ ਦੇਣ ਵਾਲੇ ਮੇਰੇ ਭਾਈ ਭੈਣ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਅੱਜ 1000 ਕਰੋੜ ਰੁਪਈਆ ਹੋਵੇ ਸਰਕਾਰ ਦੇ ਕੋਲ ਤੇ ਇੱਕ ਵੀ ਟੀਚਰ ਧਰਨਾ ਨਾ ਦਿੰਦਾ ਹੋਵੇ ਜੇ 3000 ਕਰੋੜ ਰੁਪਈਆ ਸਰਪਲਸ ਹੋਵੇ ਤੇ ਇੱਕ ਵੀ ਧਰਨਾ ਪੰਜਾਬ ਦੀ ਇਸ ਧਰਤੀ ਦੇ ਉੱਤੇ ਨਾ ਹੋਵੇ ਇਸ ਕਰਕੇ ਯਾ ਤੇ ਟਾਂਡਿਆਂ ਵਾਲੀ ਹੈ ਨੀ ਤੇ ਯਾ ਪਾਂਡਿਆਂ ਵਾਲੀ ਹੈ ਨੀ ਉਹ ਕੁਮਾਰ ਸੀ ਮੇਰਾ ਵੀਰ ਉਹਦੀਆਂ 2 ਕੁੜੀਆਂ ਤੇ ਕੁੜੀਆਂ ਜਦੋਂ ਵਿਆਹੀਆਂ ਗਈਆਂ ਘਰ ਵਾਲੀ ਕਹਿੰਦੀ ਪਤਾ ਕਰਕੇ ਆਓ ਜੀ ਉਹ ਠੀਕ ਨੇ ਖਾਂਦੀਆਂ ਪੀਂਦੀਆਂ ਨੇ ਤੇ ਉਹ ਚਲਿਆ ਗਿਆ ਪਹਿਲੇ ਵਾਲੀ ਦੇ ਘਰ ਵਾਲੇ ਦਾ ਕੰਮ ਟਾਂਡਿਆਂ ਦਾ ਉਹ ਟਾਂਡੇ ਲੈ ਕੇ ਆਪਦੀਆਂ ਉਹ ਟੋਕਰੀਆਂ ਬਣਾਉਣ ਹੋਰ ਕਰਨ ਉਹ ਕਹਿੰਦੀ ਬਾਪੂ ਕੰਮ ਵਧੀਆ ਚੱਲਦਾ ਬਸ ਤੂੰ ਦੁਆ ਕਰ ਤੂੰ ਦੁਆ ਇਹ ਕਰ ਵੀ ਮੀਂਹ ਟਕਾ ਕੇ ਪਵੇ ਜੇ ਮੀਂਹ ਪਊ ਤੇ ਟਾਂਡੇ ਲੰਬੇ ਲੰਬੇ ਉੱਚੇ ਉੱਚੇ ਹੋਣਗੇ ਤੇ ਜੇ ਮੀਂਹ ਪਊ ਤੇ ਸਾਡਾ ਰੁਜ਼ਗਾਰ ਅਸੀਂ ਚੱਲਦਾ ਰਹੂ ਠਾਂ ਠਾਂ ਹੁੰਦੀ ਰਹੂ ਕਹਿੰਦਾ ਪੁੱਤ ਮੈਂ ਵਾਹਿਗੁਰੂ ਨੂੰ ਅਰਦਾਸ ਕਰਦਾ ਵੀ ਉੱਚੇ ਉੱਚੇ ਟਾਂਡੇ ਹੋਣ ਤੇ ਬਿਲਕੁਲ ਵੀ ਕੋਈ ਮੀਂਹ ਨਾ ਪਵੇ ਨਾ ਮੀਂਹ ਟਕਾ ਕੇ ਪਵੇ ਲਓ ਜੀ ਅਰਦਾਸ ਕਰਕੇ ਅੱਗੇ ਤੁਰ ਗਿਆ ਜਦੋਂ ਦੂਜੀ ਕੋਲ ਗਿਆ ਤੇ ਦੂਜੀ ਆਪਦੇ ਗਿੱਲੇ ਭਾਂਡੇ ਲਈ ਬੈਠੀ ਬੱਦਲ ਜਿਹਾ ਆਇਆ ਹੋਇਆ ਉਹ ਗਿੱਲੇ ਭਾਂਡੇ ਲਈ ਬੈਠੀ ਤੇ ਉਹਦੇ ਘੜੇ ਗਿੱਲੇ ਪਏ ਕੱਚੇ ਸੀ ਹਲੇ ਉਹ ਕਹੇ ਧੁੱਪ ਪਵੇ ਕੁਛ ਨਾ ਕੁਛ ਹੋਵੇ ਤੇ ਬਾਪੂ ਕਹਿੰਦਾ ਪੁੱਤ ਕਿਵੇਂ ਹੈ ਹੁਣ ਇਹ ਥੋੜ੍ਹਾ ਨਾ ਦੱਸਣਾ ਸੀ ਉਹਨੇ ਵੀ ਮੈਂ ਪਿੱਛੇ ਕਹਿ ਕੇ ਆ ਵੀ ਵਾ ਰੱਬਾ ਰੱਜ ਕੇ ਮੀਂਹ ਵਰਸਾ ਟਾਂਡੇ ਲੰਬੇ ਲੰਬੇ ਕਰ ਉਹ ਕਹਿੰਦੀ ਬਾਪੂ ਇੱਕ ਦੁਆ ਕਰ ਵੀ ਆ ਗਿੱਲੇ ਭਾਂਡੇ ਪਏ ਆ ਸਾਡੇ ਇੱਥੇ ਕੱਚੇ ਨੇ ਤੂੰ ਇਹ ਦੁਆ ਕਰ ਰੱਬ ਨੂੰ ਅਰਦਾਸ ਕਰ ਕਿ ਮੀਂਹ ਜਮਾਂ ਹੀ ਨਾ ਪਵੇ ਕਹਿੰਦਾ ਮੀਂਹ ਜਮਾਂ ਹੀ ਨਾ ਪਵੇ ਹੁਣ ਤਾਂ ਪਿੱਛੇ ਜਾ ਕੇ ਮੈਂ 1.25 ਘੰਟਾ ਪਹਿਲਾਂ ਕਰਕੇ ਆਇਆ ਅਰਦਾਸ ਵੀ ਮੀਂਹ ਟਕਾ ਕੇ ਪਵੇ ਤੇ ਇਹ ਕਹਿੰਦੀ ਵੀ ਮੀਂਹ ਜਮਾਂ ਹੀ ਨਾ ਪਵੇ ਉਹ ਚੁੱਪ ਕਰ ਗਿਆ ਤੇ ਜਦੋਂ ਵਾਪਸ ਆਇਆ ਦੁਖੀ ਹੋ ਕੇ ਤੇ ਉਹਦੀ ਘਰ ਵਾਲੀ ਕਹਿੰਦੀ ਕਿਉਂ ਸ਼ਸ਼ੋਪੰਚ ਪਿਆ ਭਾਈ ਦੱਸ ਤੇ ਸਹੀ ਹੋਇਆ ਕੀ ਉਹ ਬੋਲੇ ਨਾ ਉਹ ਕਹਿੰਦੀ ਦੱਸ ਤੇ ਸਹੀ ਹੁਣ ਘਰ ਵਾਲਾ ਦੇਖੋ ਭਾਈ ਕੋਈ ਵੀ ਕਿੱਡਾ ਪਾਟੇ ਖਾਂ ਘਰ ਵਾਲਾ ਹੋਵੇ ਘਰ ਵਾਲੀ ਤੋਂ ਡਰਦਾ ਹੀ ਹੈ ਕਿ ਨਹੀਂ ਬੰਦਾ ਕਿੱਡਾ ਹੀ ਬੱਬਰ ਸ਼ੇਰ ਹੋਵੇ ਸਵਾਰੀ ਤਾਂ ਦੁਰਗਾ ਕਰਦੀ ਹੈ ਠੋਕੋ ਤਾੜੀ ਟਿਕਾ ਕੇ ਹੈ ਤੇ ਉਹਨੂੰ ਪੁੱਛੇ ਦੱਸ ਭਾਈ ਹੋਇਆ ਕੀ ਹੈ ਦੱਸ ਤੇ ਸਹੀ ਹੋਇਆ ਕੀ ਹੈ ਤੂੰ ਸ਼ਸ਼ੋਪੰਚ ਕਿਉਂ ਪਿਆ ਕਹਿੰਦਾ ਭਾਗਵਾਨ ਨੇ ਗੱਲ ਤੇ ਇਹ ਹੈ ਵੀ ਯਾ ਤੇ ਟਾਂਡਿਆਂ ਵਾਲੀ ਹੈ ਨੀ ਤੇ ਯਾ ਭਾਂਡਿਆਂ ਵਾਲੀ ਹੈ ਠੋਕੋ ਤਾੜੀ ਠੋਕ ਕੇ ਟਿਕਾ ਕੇ ਇਸੇ ਤਰ੍ਹਾਂ ਮੈਂ ਤੁਹਾਨੂੰ ਕਹਿੰਦਾ ਵੀ ਯਾ ਤੇ ਐਤਕੀ ਚੋਰ ਹੈ ਨੀ ਯਾ ਤੇ ਪੰਜਾਬ ਨੂੰ ਲੁੱਟਣ ਵਾਲੇ ਹੈ ਨੀ ਤੇ ਯਾ ਫਿਰ ਸਿੱਧੂ ਹੈ ਨੀ ਤੁਸੀਂ ਚੁਣ ਲਿਓ ਵੋਟਾਂ ਪਾ ਕੇ ਚੁਣ ਲਿਓ ਹੱਕ ਹਲਾਲ ਚੁਣ ਲਿਓ ਯਾ ਹਰਾਮ ਚੁਣ ਲਿਓ ਯਾ ਭਾਈ ਲਾਲੋ ਨੂੰ ਵੋਟਾਂ ਪਾ ਦਿਓ ਬਾਬੇ ਨਾਨਕ ਦੇ ਹੱਕ ਲਾਲ ਨੂੰ ਵੋਟਾਂ ਪਾ ਦਿਓ ਇਮਾਨਦਾਰੀ ਨੂੰ ਵੋਟਾਂ ਪਾ ਦਿਓ ਜਾਂ ਇਹਨਾਂ ਚੋਰਾਂ ਨੂੰ ਵੋਟਾਂ ਪਾ ਦਿਓ ਜਿਹੜੇ ਮਾਫੀਆ ਚਲਾਉਂਦੇ ਆ ਜਿਹੜੇ ਰੇਤਾ ਇਕੱਠਾ ਕਰਦੇ ਆ ਜਿਹੜੇ ਸ਼ਰਾਬ ਗਲਤ ਵੇਚਦੇ ਆ ਜਿਹੜੇ ਲੋਕਾਂ ਨੂੰ ਮਾਰਦੇ ਆ ਜਿਹੜੇ ਕੇਬਲ ਚਲਾਉਂਦੇ ਆ ਜਾਂ ਤੇ ਇਹਨਾਂ ਨੂੰ ਵੋਟਾਂ ਪਾ ਦਿਓ ਤੇ ਜਾਂ ਫਿਰ ਐਤਕੀ ਸਿੱਧੂ ਦੇ ਪੰਜਾਬ ਮਾਡਲ ਨੂੰ ਵੋਟਾਂ ਪਾ ਦਿਓ ਕਾਂਗਰਸ ਦੇ ਪੰਜਾਬ ਮਾਡਲ ਨੂੰ ਵੋਟਾਂ ਪਾ ਦਿਓ ਤੇ ਸਾਡੀ ਉਹਦੀ ਹੱਕ ਨਾ ਤੇ ਮੈਂ ਪੰਜਾਬ ਦੇ ਹਰ ਪਿੰਡ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਪੰਚਾਇਤੀ ਰਾਜ ਕਾਇਮ ਕਰੂਗਾ ਪੰਜਾਬ ਮਾਡਲ ਅੱਜ ਉਹ ਹਾਲ ਹੈ ਕਿ ਬਗੈਰ ਸੈਕਟਰੀ ਦੇ ਤੇ BDPO ਦੇ ਕੋਈ ਸਰਪੰਚ ਮੇਰਾ ਵੀਰ 25 ਨਹੀਂ ਖਰਚ ਸਕਦਾ ਬੈਠਾ ਹੋਵੇ ਕੋਈ ਸਰਪੰਚ ਤੇ ਹੱਥ ਖੜਾ ਕਰਕੇ ਦਿਖਾਵੇ ਆ ਬੈਠੇ ਆ 5 ਪੈਸੇ ਨਹੀਂ ਖਰਚ ਸਕਦਾ ਗੁਲਾਮ ਬਣਾਤੇ ਸਰਪੰਚ ਤੇ ਰਾਜੀਵ ਗਾਂਧੀ ਜੀ ਦਾ ਸੁਪਨਾ ਸੀ ਉਹਨਾਂ ਦੀ ਵਿਜ਼ਨ ਸੀ ਕਿ ਪੰਚ ਸਰਪੰਚ ਪਰਮੇਸ਼ਵਰ ਸਮਾਨ ਹੁੰਦੇ ਨੇ ਉਹ ਅਸਲ ਦੇ ਵਿੱਚ ਜ਼ਮੀਨ ਦੇ ਉੱਤੇ ਜੁੜੇ ਲੋਕਾਂ ਦੇ ਕੰਮ ਕਰਨ ਵਾਲੇ ਲੋਕ ਹੁੰਦੇ ਨੇ ਮੈਂ ਤੁਹਾਨੂੰ ਜਵਾਬ ਦਿੰਦਾ ਗੁਰੂ ਗੋਬਿੰਦ ਸਿੰਘ ਦੇ ਦਰਬਾਰ 'ਚ ਕਿਸੇ ਨੇ ਪੁੱਛਿਆ ਸੀ ਗੁਰੂ ਸਾਹਿਬ ਬੰਦਾ ਕਿਹੜਾ ਚੰਗਾ ਤੇ ਜਨਾਨੀ ਕਿਹੜੀ ਚੰਗੀ ਕੋਈ ਕਹੇ ਜੀ ਕੁੰਡੀਆਂ ਮੁੱਛਾਂ ਖੜਖੜ ਕਰਦੇ ਚਾਦਰੇ ਚੌੜੀ ਛਾਤੀ 8 ਫੁੱਟ ਦਾ ਕਦ ਮਾਰੇ ਘਸੁੰਨ ਬੰਦਾ ਧਰਤੀ 'ਚ ਕੱਢਦੇ ਬੰਦਾ ਉਹੀ ਚੰਗਾ
कोई कहे जनानी वो चंगी जिदियां अखां बिलौरी नैन नक्श तिखे आदे मुंह खुले दा खुला रह गया दा वाह तेरे गुरु साहब ने क्या गल सुनो है बंदा वो चंगा जड़ा वचन दा पक्का औरत वो चंगी जिदियां अखां दे विच शर्म ते हया हुंदी मैं थोनू कहना गुरु दा सिख होण दे नाते जबान देना 12,500 पिंडां नू जबान देना के सैक्टरियां दा राज मुक गया ए सैक्टरियां दे ते बीडीपीओआं दे साइन हो के हुण सरपंच काम नहीं करनगे 170 ताकतां सरपंचां नू देंगे ते सरपंच नू आपदा काम कराउण लई पिंड दे हक देण लई किसे दी लोड़ नहीं पैनी कल्ला सरपंच राजा बना के खड़ा करांगे 12 तरह दे ओ पैसे कमाउण दे जरिए तय करूंगा ए 73वीं जड़ी सोध है ए सरपंचां दे हक दी ए पंचायती स्वराज दी ए पंचायतां नूं साडे सावे वर्गा रखण दी ए अफसरां दे हथ दे विच जड़ी बागडोर दित्ती सी खो के सरपंचां दे हथ दे विच देंगे सरपंचां नूं किसे दा मोहताज होण दी लोड़ नहीं पैगी चाहे जनानी होवे ते चाहे बंदा होवे सरपंच सरपंच है पंच परमेश्वर ठोक के मारो ताड़ी टका के मारो ताड़ी ए पंचायती राज कायम करांगे ते मैं तुहानूं एक वड्डी गल दसण लग्या वड्डी गल दसण लग्या ए केजरीवाल दे झसे च ना पै जिओ ए केजरीवाल दे झसे च ना पै जिओ 100 झूठे काढ के बनाए ਉਹਨਾਂ ਦਾ ਰਸ ਕੱਢਿਆ ਫਿਰ ਘੋਟਣਾ ਫੇਰਿਆ ਤੇ ਤਾਂ ਇਹਦੀ ਇੱਕ ਜ਼ਬਾਨ ਬਣੀ ਹੈ ਮੈਂ ਤੁਹਾਨੂੰ ਅੱਜ ਟਕਾ ਕੇ ਕਹਿਣਾ ਛਾਤੀ ਠੋਕ ਕੇ ਕਹਿਣਾ ਕਿ ਪੰਜਾਬ ਦੇ ਮਾਮਲੇ ਦੇ ਵਿੱਚ ਜੋ ਕੁਛ ਇਹ ਬੋਲ ਰਿਹਾ ਇਹ ਤੋਂ ਵੱਡਾ ਝੂਠਾ ਪੈਦਾ ਨਹੀਂ ਹੋਇਆ ਵੀਰੋ ਇਹ ਕਹਿੰਦਾ ਕਿ ਔਰਤਾਂ ਨੂੰ ਤਾਕਤ ਦੇਣੀ ਹੈ ਜੇ ਇਹਦੀ ਕੈਬਨਿਟ ਦੇ ਵਿੱਚ ਦਿੱਲੀ ਇੱਕ ਵੀ ਮੇਰੀ ਧੀ ਭੈਣ ਕੋਈ ਵੀ ਸ਼ਾਮਲ ਹੋਵੇ ਔਰ ਇਹਦੀ ਕੈਬਨਿਟ ਦੇ ਵਿੱਚ ਇੱਕ ਵੀ ਔਰਤ ਹੋਵੇ ਤੇ ਮੈਂ ਰਾਜਨੀਤੀ ਛੱਡਣ ਨੂੰ ਤਿਆਰ ਹਾਂ ਦੱਸ ਤੂੰ ਗੱਲਾਂ ਕਰਦਾ ਤੇਰੇ ਕੈਬਨਿਟ ਦੇ ਵਿੱਚ ਇੱਕ ਵੀ ਪੰਜਾਬੀ ਸ਼ਾਮਲ ਹੋਵੇ ਤੇ ਮੈਂ ਰਾਜਨੀਤੀ ਛੱਡਣ ਨੂੰ ਤਿਆਰ ਹਾਂ ਕਾਲੇ ਕਾਨੂੰਨ ਸਭ ਤੋਂ ਪਹਿਲਾਂ ਕੇਜਰੀਵਾਲ ਨੇ ਲਾਗੂ ਕੀਤੇ ਉਹਦੀ ਨੋਟੀਫਿਕੇਸ਼ਨ ਕੀਤੀ ਅੱਜ ਤੱਕ ਉਹ ਨੋਟੀਫਿਕੇਸ਼ਨ ਟੁੱਟੀ ਨਹੀਂ ਕਾਲੇ ਕਾਨੂੰਨ ਟੁੱਟ ਗਏ ਪਰ ਉਹ ਨੋਟੀਫਿਕੇਸ਼ਨ ਨਹੀਂ ਟੁੱਟੀ 8 ਲੱਖ ਨੌਕਰੀ ਕਹੀ ਇਹਨੇ ਦਿੱਲੀ ਦੇ ਵਿੱਚ ਦਿੱਤੀ 440 ਜਾਓ ਇਹਨੂੰ ਕਹੋ ਕਿ ਨਵਜੋਤ ਸਿੰਘ ਸਿੱਧੂ ਦੇ ਨਾਲ ਬਹਿਸ ਕਰ ਲੈ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ 'ਚ ਪੰਜਾਬ ਦੇ ਜਿਹੜੇ ਮਰਜ਼ੀ ਕਸਬੇ ਦੇ ਵਿੱਚ ਅਤੇ ਇਹਨਾਂ ਗੱਲਾਂ ਦਾ ਜਵਾਬ ਦੇ ਦੇ ਅਤੇ ਜੇ ਸਿੱਧੂ ਤੇ ਤੋਂ ਬਹਿਸ ਦੇ ਵਿੱਚ ਹਾਰ ਗਿਆ ਤਾਂ ਨਵਜੋਤ ਸਿੰਘ ਸਿੱਧੂ ਰਾਜਨੀਤੀ ਛੱਡਣ ਨੂੰ ਤਿਆਰ ਹੈ ਕਹੋ ਇਹਨੂੰ ਦੱਸ ਕਿੱਥੋਂ ਲਿਆਏਗਾ ਪੈਸੇ ਜਿਹੜਾ ਸੁੱਖਾ ਗੱਪੀ ਸਰਦਾਰ ਸੁਖਬੀਰ ਸਿੰਘ ਬਾਦਲ ਇਹਦੇ ਪੰਜਾਬ ਦੇ ਪਿੰਡ ਪਿੰਡ ਦੇ ਵਿੱਚ ਗੱਲ ਚੱਲਦੀ ਹੈ ਨਾ ਕੋਠੇ ਤੇ ਤੋਤਾ ਬਹਿਣ ਨਹੀਂ ਦੇਣਾ ਤੇ ਜੀਜਾ ਸਾਲਾ ਰਹਿਣ ਨਹੀਂ ਦੇਣਾ ਇਹਦੇ ਚੱਲਦੀ ਹੈ ਨਾ ਠੋਕੋ ਤਾੜੀ ਟਕਾ ਕੇ ਇਹਦੇ ਚੱਲਦੀ ਹੈ ਨਾ ਇਹ ਉਸੇ ਦੇ ਚੋਰ ਔਰ ਉਸੇ ਦੇ ਬਲੈਕ ਲਿਸਟਡ MLA ਦੀਪ ਮਲਹੋਤਰੇ ਨੂੰ ਸਾਰੇ ਦਿੱਲੀ ਦੇ ਠੇਕੇ ਦੇਈ ਫਿਰਦਾ 22,000 ਮਾਸਟਰ ਇਹ 15-15 ਦਿਨ ਦੇ ਕੰਟਰੈਕਟ ਦੇ ਉੱਤੇ ਰੱਖੀ ਫਿਰਦਾ ਇਹ ਝੂਠਾ ਆਦਮੀ ਅੱਜ ਵੀ ਦਿੱਲੀ ਦੇ ਵਿੱਚ ਕੱਖ ਨਹੀਂ ਕਰ ਰਿਹਾ ਕਹਿੰਦਾ ਬਿਜਲੀ ਦਊ ਫਰੀ ਕਹਿੰਦਾ ਬਿਜਲੀ ਤੇ ਦਊ ਸਬਸਿਡੀ ਕੇਜਰੀਵਾਲ 1,500 ਕਰੋੜ ਦੀ ਤੂੰ ਸਬਸਿਡੀ ਦਿੰਦਾ ਤੇ ਪਿੰਡਾਂ ਦੇ ਵਿੱਚੋਂ ਕਿਸੇ ਇੱਕ ਪਿੰਡ ਨੂੰ ਤੂੰ 5 ਪੈਸੇ ਦੀ ਸਬਸਿਡੀ ਨਹੀਂ ਦਿੱਤੀ ਇਹ ਪੰਜਾਬੀ ਸੂਬਾ ਇਹ ਕਾਂਗਰਸ ਦੀ ਸਰਕਾਰ 14,000 ਕਰੋੜ ਰੁਪਏ ਦੀ ਸਬਸਿਡੀ ਪਿੰਡਾਂ ਨੂੰ ਦਿੰਦੀ ਹੈ ਫ੍ਰੀ ਬਿਜਲੀ ਪਿੰਡਾਂ ਨੂੰ ਦਿੰਦੀ ਹੈ ਜੇ ਦਿੰਦੀ ਹੋਵੇ ਤਾਂ ਠੋਕ ਕੇ ਮਾਰੋ ਤਾੜੀ ਟਕਾ ਕੇ ਬੋਲੋ ਦਿੰਦੀ ਹੈ ਕਿ ਨਹੀਂ ਦਿੰਦੀ ਹੋਰ ਤੇ ਹੋਰ ਤੁਸੀਂ ਕੁੰਡੀਆਂ ਵੀ ਲਾਈ ਜਾਂਦੇ ਹੋ ਕਿ ਨਹੀਂ ਲਾਈ ਜਾਂਦੇ ਹੱਸ ਲਓ ਤਾੜੀ ਠੋਕੋ ਟਕਾ ਕੇ ਫਿਰ ਨਾ ਮੈਨੂੰ ਕਹੀਓ ਕਿ ਸਿੱਧੂ ਝੂਠ ਬੋਲ ਗਿਆ ਸੱਚ ਬੋਲਿਆ ਕਿ ਨਹੀਂ ਬੋਲਿਆ ਕੋਈ ਕੁਫਰ ਤੋਲਿਆ ਕਿ ਨਹੀਂ ਤੋਲਿਆ ਨਹੀਂ ਤੋਲਿਆ ਨਾ ਤੇ ਫਿਰ ਦੱਸੋ ਇਹਨੂੰ ਪੁੱਛੋ ਇਹਨੂੰ ਕਿਸ ਬੰਦੇ ਨੇ ਕਿੰਨੇ ਖੇਤਾਂ ਦੇ ਵਿੱਚ ਸਬਸਿਡੀ ਦਿੱਤੀ ਹੈ ਕਿਹੜੇ ਕਿਸਾਨ ਨੂੰ ਇਹਨੇ ਸਬਸਿਡੀ ਦਿੱਤੀ ਹੈ ਇਹਨੇ
ਜਿਹਾ ਕੰਮ ਕੀਤਾ ਕਿਹੜਾ ਜਿਹਾ ਕੰਮ ਕੀਤਾ ਐਸਵਾਈਐਲ ਮੇਰੇ ਪੰਜਾਬ ਦੇ ਪਾਣੀਆਂ ਵਾਲੇ ਇੱਕ ਗੱਲ ਕੀਤੀ ਹੋਵੇ ਇਹਨੇ ਤੇ ਜੁਮਾ ਦੇਯੋ ਤੇ ਇੱਥੇ ਆ ਕੇ ਇਹ ਬੰਦਾ ਸ਼ਾਂਤੀ ਮਾਰਚ ਕੱਢ ਰਿਹਾ ਸ਼ਾਂਤੀ ਮਾਰਚ ਤੇ ਇੱਥੇ ਕਹਿ ਰਿਹਾ ਵੀ ਸ਼ਾਂਤੀ ਲੈ ਕੇ ਆਵਾਂਗੇ ਤੇ ਜਦੋਂ ਦਿੱਲੀ ਦੇ ਵਿੱਚ ਜਦੋਂ ਕਮਿਊਨਲ ਰਾਇਟ ਹੁੰਦੇ ਸੀ ਜਦੋਂ ਦਿੱਲੀ ਦੇ ਵਿੱਚ ਲੋਕਾਂ ਦੇ ਘਰਾਂ 'ਚ ਮਾਂ ਜਾ ਕੇ ਗੁੰਡੇ ਵੱਢਦੇ ਸੀ ਤੇ ਕੇਜਰੀਵਾਲ ਤੂੰ ਘਰੋਂ ਕਿਉਂ ਨਾ ਨਿਕਲਿਆ ਉਦੋਂ ਤੂੰ ਦਿੱਲੀ ਦੇ ਵਿੱਚ ਉਹਨਾਂ ਰਾਇਟਸ ਦੇ ਵੇਲੇ ਬਾਹਰ ਨਿਕਲ ਕੇ ਕੀ ਕੀਤਾ ਇਹਨੂੰ ਪੁੱਛੋ ਜਿਹੜਾ ਆਪਦੇ ਘਰ 'ਚ ਸ਼ਾਂਤੀ ਨਾ ਰੱਖ ਸਕਿਆ ਜਿਹੜਾ ਪਿਛਲੀ ਵਾਰ ਝੂਠ ਮਾਰਦਾ ਸੀ 50-50 ਲੱਖ ਰੁਪਈਏ ਦੇ ਕੇ ਸਰਵੇ ਕਰਾਉਂਦਾ ਸੀ ਔਰ ਕਹਿੰਦਾ ਸੀ ਸਾਰਾ ਪੰਜਾਬ ਕੇਜਰੀਵਾਲ ਦੇ ਨਾਲ ਕਿਉਂ ਕਹਿੰਦਾ ਸੀ ਕਿ ਨਹੀਂ ਕਹਿੰਦਾ ਸੀ ਸਾਰਾ ਪੰਜਾਬ ਕੇਜਰੀਵਾਲ ਨਾਲ ਤੇ ਜਦੋਂ ਇਲੈਕਸ਼ਨ ਹੋਇਆ ਤੇ ਸਿੱਧੂ ਉੱਠਿਆ ਵਿਧਾਨ ਸਭਾ ਦੇ ਵਿੱਚ ਝਾੜੂ ਖਿਲਰ ਗਿਆ ਸੀ ਕੁਕੜੀ ਦੇ ਫੰਗਾਂ ਵਾਂਗ ਤੇ ਮੈਂ ਕਿਹਾ ਕੇਜਰੀਵਾਲ ਆਹ ਕੀ ਬਣਿਆ ਤੇਰੇ ਨਾਲ ਟੋਕੋ ਤਾੜੀ ਟਕਾ ਕੇ ਇਹਦੇ ਨਾਲ ਐਤਕੀ ਵੀ ਉਹੀ ਬਣਨਾ ਹੈ ਮੈਂ ਤੁਹਾਨੂੰ ਕਹਿੰਦਾ ਵੀਰੋ ਪੰਜਾਬ ਮਾਡਲ ਐਤਕੀ ਦਾਲਾਂ ਦੇ ਉੱਤੇ ਤੇ ਤੇਲ ਬੀਜਾਂ ਦੇ ਉੱਤੇ ਪੰਜਾਬ ਦੇ ਹਰ ਪਿੰਡ ਦੇ ਵਿੱਚ ਲੀਗਲ ਐਮਐਸਪੀ ਦੇਗਾ ਅਸੀਂ ਝੋਨੇ ਤੋਂ ਜੇ ਪਾਸੇ ਨਾ ਹਟੇ ਤੇ ਕਰਜ਼ੇ ਲੈ ਕੇ ਪਾਣੀ ਕੱਢਦੇ ਰਹੇ ਤੇ ਪੰਜਾਬ ਦੀਆਂ ਜ਼ਮੀਨਾਂ ਦੇ ਵਿੱਚ ਪਾਣੀ ਨਹੀਂ ਰਹਿਣਾ ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਇਹ ਮੌਕਾ ਐਸਾ ਹੈ ਕਿ ਪੰਜਾਬ ਮਾਡਲ ਦੀ ਜਿਹੜੀ ਖੇਤੀ ਪਾਲਿਸੀ ਹੈ ਉਹਦੇ ਉੱਤੇ ਆ ਕੇ ਖੜੋ ਜੇ ਕਿਸਾਨ ਮੰਡੀ 'ਚ ਜਾਂਦਾ ਟਮਾਟਰ ਲੈ ਕੇ ਤੇ ਮੰਡੀ ਵਾਲਾ ਕਹਿੰਦਾ ਦੱਸ ਓਏ 5 ਰੁਪਈਏ ਦਾ ਨਹੀਂ ਲੈਣਾ 3 ਦਾ ਦੇਵੇਗਾ ਤੇ ਉਹ 3 ਦਾ ਵੀ 3.5 ਦਾ ਦੇ ਆਉਂਦਾ ਕਿਉਂਕਿ ਉਹਨੂੰ ਪਤਾ ਟਮਾਟਰ ਗਲ ਜਾਣਾ ਉਹਨੂੰ ਪਤਾ ਕੋਲਡ ਸਟੋਰੇਜ ਹੈ ਨਹੀਂ ਉਹਨੂੰ ਪਤਾ ਕਿ ਜੇ ਸਬਜ਼ੀ ਲੈ ਕੇ ਗਿਆ ਜੇ ਟਮਾਟਰ ਲੈ ਕੇ ਗਿਆ ਜੇ ਮਟਰ ਲੈ ਕੇ ਗਿਆ ਜੇ ਆੜਤੀਆਂ ਨੂੰ ਨਾ ਦਿੱਤੇ ਤੇ ਸ਼ਾਮ ਤੱਕ ਘਰ ਦੇ ਵਿੱਚ ਗਲ ਜਾਣੇ ਆ ਤੇ ਉਸੇ ਦਿਨ ਸ਼ਾਮ ਨੂੰ ਪਰਚੂਨ ਦੀ ਦੁਕਾਨ ਦੇ ਉੱਤੇ ਉਹ ਟਮਾਟਰ 3 ਰੁਪਈਏ ਦਾ ਲਿੱਤਾ ਹੋਇਆ 25 ਰੁਪਈਏ ਨੂੰ ਵਿਕਦਾ ਤੇ ਫਿਰ ਅਡਾਨੀ ਦੇ ਕੋਲਡ ਸਟੋਰੇਜ ਦੇ ਵਿੱਚ ਰੱਖ ਕੇ ਉਹਨੂੰ ਜੇ 3 ਮਹੀਨੇ ਬਾਅਦ ਕਿਸਾਨ ਨੇ ਖਰੀਦਣਾ ਹੋਵੇ ਤੇ ਉਹੀ ਟਮਾਟਰ 60 ਰੁਪਈਏ ਨੂੰ ਕਿਸਾਨ ਨੂੰ ਆਪਦਾ ਹੀ ਟਮਾਟਰ ਬੀਜਿਆ ਹੋਇਆ ਉਹਨੂੰ ਲੈਣਾ ਪੈਂਦਾ ਬੋਲੋ ਜੇ ਮੈਂ ਸੱਚਾਂ ਤੇ ਹੱਥ ਖੜਾ ਕਰਕੇ ਨਾ ਆਉਂਦਾ ਗੁਰੂ ਦਾ ਨਾਰਾ ਬੋਲੇ ਸੋ ਨਿਹਾਲ ਮੈਂ ਤੁਹਾਨੂੰ ਵਚਨ ਦਿੰਦਾ ਐਤਕੀ ਜਾਂ ਤੇ ਬਾਰਡਰ ਖੋਲਾਂਗੇ ਨਹੀਂ ਤੇ ਕਿਸਾਨ ਨੂੰ ਜੇ ਟਮਾਟਰ ਦੇਣ ਜਾਊਗਾ ਆਪਦੇ ਕੋਲਡ ਸਟੋਰੇਜ ਦੇ ਵਿੱਚ ਟਮਾਟਰ ਰੱਖਣ ਦੀ ਇਜਾਜ਼ਤ ਦਿੱਤੀ ਜਾਊਗੀ ਕਣਕ ਤੇ ਝੋਨਾ ਵੇਅਰ ਹਾਊਸਿੰਗ ਕਾਰਪੋਰੇਸ਼ਨ ਦੇ ਵਿੱਚ ਸਟੋਰ ਕਰਨ ਦੀ ਇਜਾਜ਼ਤ ਦਿੱਤੀ ਜਾਊਗੀ ਔਰ ਜਦੋਂ ਉੱਥੇ ਉਹ ਰੱਖੂਗਾ 80% ਲੋਨ ਦੇ ਤੌਰ ਦੇ ਉੱਤੇ ਕਿਸਾਨ ਨੂੰ ਕੀਮਤ ਚੁਕਾਈ ਜਾਊਗੀ ਜਾਓ ਇਹ ਵਚਨ ਦੇਣਾ ਤੁਹਾਨੂੰ ਨਵਜੋਤ ਸਿੰਘ ਸਿੱਧੂ ਪੰਜਾਬ ਮਾਡਲ ਦਾ ਠੋਕੇ ਮਾਰੋ ਤਾੜੀ ਤੇ ਜੇ ਮੱਕੀ ਵਿਕਦੀ ਹੋਈ 1700 ਨੂੰ ਤੇ ਮਿਲੇ ਤੁਹਾਨੂੰ 1100 ਵਚਨ ਦਿੰਦਾ ਨਵਜੋਤ ਸਿੰਘ ਸਿੱਧੂ ਕਿ ਪੰਜਾਬ ਮਾਡਲ ਕਾਂਗਰਸ ਦਾ ਪੰਜਾਬ ਮਾਡਲ ਰਾਜੀਵ ਗਾਂਧੀ ਦਾ ਪੰਜਾਬ ਮਾਡਲ ਰਾਹੁਲ ਗਾਂਧੀ ਦਾ ਪੰਜਾਬ ਮਾਡਲ ਬਾਕੀ ਦੇ 600-700 ਰੁਪਈਏ ਤੁਹਾਡੀ ਜੇਬ ਦੇ ਵਿੱਚ ਪਾਏਗਾ ਹੀ ਪਾਏਗਾ ਜਾਓ ਠੋਕ ਕੇ ਮਾਰੋ ਤਾੜੀ ਇਹ ਖੇਤ ਨੀਤੀ ਇਹ ਕਿਸਾਨਾਂ ਦੀ ਜਿਹੜੀ ਜਿੱਤ ਹੋਈ ਹੈ ਇਹ ਜਿੱਤ ਤਾਂ ਗਏ ਇਹ ਕਾਲੇ ਕਾਨੂੰਨ ਤਾਂ ਵਾਪਸ ਹੋ ਗਏ ਪਰ ਮੈਨੂੰ ਦੱਸੋ ਹੁਣ ਖੁਦਕੁਸ਼ੀਆਂ ਰੁਕ ਜਾਣਗੀਆਂ ਆਮਦਨ ਵੱਧ ਗਈ ਦੱਸੋ ਹੁਣ MSP ਮਿਲਦੀ ਹੈ ਹੁਣ ਦੱਸੋ ਫਿਰ ਬਦਲਾਵ ਕੀ ਹੈ ਇਹ ਨੀਤੀ ਬੱਧ ਯੋਜਨਾ ਬੱਧ ਤਰੀਕੇ ਦੇ ਨਾਲ ਬਦਲਾਵ ਲਿਆਉਣਾ ਪਊ ਇਹ ਜਿਹੜੇ ਵੋਟਾਂ ਮੰਗਣ ਆਉਂਦੇ ਆ ਤੁਹਾਡੇ ਕੋਲ ਸੁੱਖੇ ਗੱਪੀ ਵਰਗੇ ਇਹਨਾਂ ਲੋਕਾਂ ਨੇ ਪੰਜਾਬ ਕੁੱਟਿਆ ਵੀ ਤੇ ਲੁੱਟਿਆ ਵੀ ਤੇ ਅੱਜ ਇਹਦਾ ਸਾਲਾ ਜੇ ਇੰਨਾ ਹੀ ਬਹਾਦਰ ਹੈ ਤੇ ਕੋਰਟ ਦੇ ਵਿੱਚ ਆ ਕੇ ਕਰਾਰ ਦੇਵੇ ਫਰਾਰ ਕਿਉਂ ਹੈ ਤੇ ਜੇ ਅਫਸਰ ਬਦਲੇ ਤੇ FIRਾਂ ਹੋਈਆਂ ਅੱਜ ਵੀ ਉਹ ਲੜਾਈ ਜਾਰੀ ਹੈ ਜਦੋਂ ਸਿੱਧੂ ਇਹਦੇ ਨਾਲ ਲੜਦਾ ਹੁੰਦਾ ਜਦੋਂ ਸਿੱਧੂ ਤੁਹਾਨੂੰ ਕਹਿੰਦਾ ਹੁੰਦਾ ਵੀ 1000 ਦੀ ਟਰਾਲੀ ਦਊਂ ਉਦੋਂ ਕੇਜਰੀਵਾਲ ਵਰਗਾ ਬੰਦਾ ਆ ਬਿਕਰਮ ਮਜੀਠੀਆ ਦੇ ਪੈਰਾਂ ਦੇ ਉਹ ਤਲਵੇ ਚੱਟ ਕੇ
माफिया मंगता हुंदा, बोलो मैं सच कहना के नहीं कहना, बोलो कहना के नहीं कहना, कि इन्हें माफी मंगी कि नहीं मंगी, हाथ खड़ा करके दसो मंगी कि नहीं मंगी। एक एक चिट्टा वेचन वाले तस्कर जिस बंदे ने मावां दियां कुटखां रोड़तियां, जिन्हें साडी जवानी रोड़ती, जिदे नाल तस्कर सौंदे हुंदे सी, जिहड़ा अज भी फरार है, अज भी उहदा जवाब नहीं दे सकिया। बहु करोड़ी मामले दे विच जिहदे खिलाफ भोले ने स्टेटमेंटां दित्तियां, ओह बंदा ओहदे कोलों माफी मंगी केजरीवाल ने, भी मैथों गलती होगी, मैं फिरदा सी पहलां, यह कहिंदा भी ड्रग का मामला सुलझाऊंगा, पर मजीठिया तस्कर मैनू माफ कर दे। ए दिल्ली दे चीफ मिनिस्टर ने माफी मंगी है, जे ना मंगी होवे ते सिद्धू नू नीवें थावें पायो, पर सिद्धू सिर चोड़ के सच बोलदा, सिद्धू गुरु दे उस लांघे दे वांग अज भी लड़ाई लड़ रहा है और उल्ट तैर रहा करंट दे। ते जे जे करतारपुर का लांघा खुल सकता है ते बेहाल पंजाब फिर खुशहाल भी हो सकता है। बोले सोनिहार। एक बंदा सी मुख्तियार सिंह, उहदा विआह नहीं सी हुंदा, ते पीर बाबे बलटोई दे उहने सुखना सुखी भी मेरा विआह करा दे बाबा, मैं 100 दिन देसी घिओ दे चिराग जलाऊं। लो जी हर रोज 100-100 चिराग जलाया करे मुख्तियार सिंह, ते जदों 100वां दिन आया ते 25 चिराग फूके, पिछों आवाज आई मुख्तियार सिंह, उन्हें कहा लै बई मकलावा आ गया। उन्हें जदों आवाज मारी मुख्तियार सिंह, उन्हें बाकी दे 25 होर वाले कहिंदा दस लम्मी है, उच्ची है, सोहनी है, सुनखी है, गोरी है, चिट्टी है। वह कहिंदा मुख्तियार सिंह तेरी मां मर गई ओए। कहिंदा है मां मर गई? ओ वाह तेरे पीर बाबा बलटोई, ओ वाह तेरे पीर बाबा बलटोई, तां नवीं लाड़ी तां की देनी सी मेरे बापू वाली वी खोई। ठोको ताड़ी टका के, ठोको ठोको ताड़ी ठोको टका के। ए केजरीवाल होवे या दुआ कोई होवे, इन्हें देना थोनू की है, जो थोड़े पले है वह भी खो लेना। इस करके जे तुसी आ बिट्टी भैन जी ना खाना है ते फिर एक बार करारनामा कर दियो, जरा ठोक के करारनामा कर दियो, जरा दोहे हाथ खड़े हो जाओ, सारे खड़े हो जाओ, खड़े हो जाओ, दोहे हाथ खड़े करो। बोले सोनिहार, बोले सोनिहार। नवा साल है, नवियां उमंगा ने, नवियां तरंगा ने, पंजाब नवी सोच नवी उमंग दे नाल नवी कहानी लिखूगा। और यही मैं चाहना कि जिस तरह तुसी ए कीता है उसे तरीके मैं लड़ाई लड़ा, चंगे बंदियां नू अगे लियावा। ते जे तुसी सिद्धू नाल हो, पंजाब मॉडल दे नाल हो, ते दोवें हथ खड़े करके किनारा ला दिओ, ते फिर आपां बल खत्म करिए। बोले सोनिहार, बात खत्म, खटाक।